ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ 13 ਫਰਵਰੀ ਬਹੁਤ ਜ਼ਰੂਰੀ ਪੋਸਟ ਹੈ ਇਹਨੂੰ ਧਿਆਨ ਨਾਲ ਸੁਣ ਲਿਓ ਤੇ ਬਹੁਤ ਜ਼ਰੂਰੀ ਹੈ ਇਹਨੂੰ ਇਸ ਪੋਸਟ ਨੂੰ ਵਾਇਰਲ ਕਰਨਾ ਤੁਸੀਂ ਇਸ ਕੇਸ ਬਾਰੇ ਤੁਹਾਨੂੰ ਪਤਾ ਹੋਊਗਾ ਇੱਕ ਬੱਚਾ 15 ਸਾਲ ਦਾ ਮੁੰਡਾ ਸਰਕਾਰੀ ਸਕੂਲ ਦਾ ਜਿਹੜਾ ਇੱਥੇ ਚੰਡੀਗੜ੍ਹ ਰੋਡ 'ਤੇ ਆਪਣੇ ਮੁੰਡੀਆਂ ਐਕਸੀਡੈਂਟ ਹੋ ਗਿਆ ਸੀ ਜਿਹਦਾ ਬੱਸ ਦੇ ਨਾਲ ਬਾਈ ਦਾ 15 ਸਾਲ ਦੀ ਉਮਰ ਹੈ ਜੇ ਤੁਹਾਨੂੰ ਸ਼ਾਇਦ ਯਾਦ ਹੋਵੇ ਤਾਂ ਆਪਾਂ ਇਹ ਬਾਈ ਦੇ ਸਕੂਲ ਵੀ ਗਏ ਹੋਏ ਹਾਂ ਸਰਕਾਰੀ ਸਕੂਲ ਮੁੰਡੀਆਂ ਦੇ ਮੇਨ ਰੋਡ 'ਤੇ ਸਕੂਲ ਹੈ ਅਤੇ ਇੱਥੇ ਐਨੂਅਲ ਫੰਕਸ਼ਨ ਸੀ ਅਸੀਂ ਉਦੋਂ ਵੀ ਗਏ ਸੀ ਅਤੇ ਉਸ ਤੋਂ ਪਹਿਲਾਂ ਵੀ ਗਏ ਸੀ ਅਤੇ ਇਹਨਾਂ ਦਾ ਰੋਡ 'ਤੇ ਐਕਸੀਡੈਂਟ ਹੋ ਗਿਆ ਬੱਚੇ ਦਾ ਅਤੇ ਬੱਚਾ ਕਾਫੀ ਸੀਰੀਅਸ ਸੀ ਅਤੇ ਉਹਨੂੰ ਨਾਲ ਦੇ ਜਿਹੜਾ ਨੇੜੇ ਹੋਸਪਿਟਲ ਸੀ ਫੋਰਟੀਜ਼ ਉੱਥੇ ਪਹੁੰਚਾ ਤਾ ਫਟਾਫਟ ਉੱਥੇ ਫੋਰਟੀਜ਼ ਹੋਸਪਿਟਲ ਪਹੁੰਚ ਗਏ ਅਤੇ ਮੈਨੂੰ ਭਾਜੀ ਹੁਣੀ ਸਟੂਡੈਂਟ ਸੀਗੇ ਅਤੇ ਉੱਥੇ ਨਿਕਲ ਰਹੇ ਸੀਗੇ ਉੱਥੋਂ ਦੀ ਕਿ ਭਾਜੀ ਨੇ ਨਾਲ ਹੀ ਮੈਨੂੰ ਉੱਥੇ ਫੋਨ ਕੀਤਾ ਕਿ ਭਾਜੀ ਬੱਚਾ ਇੱਕ ਇੱਦਾਂ ਇੱਦਾਂ ਉਹਦੀ ਹੋ ਗਈ ਅਤੇ ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ ਕਿਉਂਕਿ ਉੱਥੇ ਰੌਲਾ ਬਹੁਤ ਜ਼ਿਆਦਾ ਪੈ ਗਿਆ ਸੀਗਾ ਅਤੇ ਭਾਜੀ ਦੀ ਪਹਿਲੀ ਕਾਲ ਮੈਨੂੰ ਆਈ ਕਿ ਭਾਜੀ ਤੁਸੀਂ ਹੁਣ ਅੱਗੇ ਸਲਿਊਸ਼ਨ ਦੱਸੋ ਕੀ ਕਰੀਏ ਮੈਂ ਕਿਹਾ ਬਾਈ ਹੁਣ ਜਿੱਦਾਂ ਦਾ ਤਾਂ ਉੱਥੇ ਮਾਹੌਲ ਹੈ ਹੈ ਨਾ ਉਹਦੇ 'ਚ ਤਾਂ ਮੈਂ ਕੁਛ ਕਰ ਨਹੀਂ ਸਕਦਾ ਪਰ ਤੁਸੀਂ ਹਾਂ ਇੱਕ ਗੱਲ ਮੇਰੇ ਵੱਲੋਂ ਛੋਟੇ ਭਰਾ ਵੱਲੋਂ ਐਜ਼ ਅ ਵੱਡੇ ਭਰਾ ਵਾਂਗੂ ਹੌਸਲਾ ਰੱਖੋ ਕਿ ਬੱਚੇ 'ਤੇ ਜਿੰਨਾ ਵੀ ਜੋ ਵੀ ਖਰਚਾ ਹੋਇਆ ਉਹ ਅਸੀਂ ਕਰਾਂਗੇ ਪਰ ਤੁਸੀਂ ਇੱਕ ਵਾਰੀ ਜਿਹੜੇ ਉਹ ਤੁਹਾਨੂੰ ਉੱਥੇ ਪੈਸੇ ਇਕੱਠੇ ਕਰਕੇ ਦੇ ਰਹੇ ਤੁਸੀਂ ਉਹ ਫੜੀ ਜਾਓ ਹੈ ਨਾ ਤੁਸੀਂ ਇੱਕ ਵੱਲੋਂ ਆਪਣਾ ਪੂਰਾ ਜ਼ੋਰ ਲਾਓ ਅਤੇ ਜਦੋਂ ਤੁਹਾਨੂੰ ਲੱਗਦਾ ਕਿ ਬਾਜੀ ਹੁਣ ਤੁਹਾਡੇ ਹੱਥ ਖੜੇ ਆ ਉਦੋਂ ਅਸੀਂ ਤੁਹਾਡੇ ਨਾਲ ਖੜੇ ਹਾਂ ਅਤੇ ਉੱਥੇ ਇੱਕ ਦੋ ਦਿਨ ਬੱਚਾ ਰਿਹਾ ਫੋਰਟੀਜ਼ ਹੋਸਪਿਟਲ ਉਸ ਤੋਂ ਬਾਅਦ ਉੱਥੇ ਥੋੜ੍ਹਾ ਜਿਹਾ ਪ੍ਰੋਬਲਮ ਹੋਣ ਕਰਕੇ ਜਾਂ ਕੀ ਪੇਰੈਂਟਸ ਨੂੰ ਲੱਗਿਆ ਬੱਚਾ ਉਹਨਾਂ ਨੇ DMC ਸ਼ਿਫਟ ਕਰ ਲਿਆ ਅਤੇ ਇੱਕ ਦਿਨ ICU ਦੇ ਵਿੱਚ ਇੱਥੇ ਰਿਹਾ ਅਤੇ ਹੁਣ ਬੱਚਾ ਠੀਕ ਹੈ ਵਾਰਡ ਦੇ ਵਿੱਚ ਸ਼ਿਫਟ ਹੈ ਅਤੇ ਡਾਕਟਰ ਦੇ ਕਹਿਣ ਦੇ ਮੁਤਾਬਿਕ ਬੱਚਾ ਪਹਿਲੇ ਨਾਲੋਂ ਠੀਕ ਹੈ ਇਹ ਉਹਨਾਂ ਦੇ ਫਾਦਰ ਸਾਹਿਬ ਹੈ ਅਤੇ ਇਹ ਵੀਡੀਓ ਇਸ ਵਾਸਤੇ ਹੈ ਕਿ ਇਹ ਪੋਸਟ ਜਿਹੜਾ ਬਹੁਤ ਵਾਇਰਲ ਹੋਇਆ ਫੇਸਬੁੱਕ 'ਤੇ ਇੰਸਟਾਗ੍ਰਾਮ 'ਤੇ ਸਨੈਪਚੈਟ 'ਤੇ ਅਤੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਵੀਰੇ ਜਿੰਨਿਆਂ ਨੇ ਵੀ ਇਹਨਾਂ ਦੀ ਮਦਦ ਕੀਤੀ ਇਹਨਾਂ ਦੇ ਚਾਚਾ ਜੀ ਨੂੰ ਕੰਟੈਕਟ ਕਰਕੇ ਤੁਸੀਂ ਜੋ ਵੀ ਬੱਚੇ ਤੱਕ ਮਦਦ ਕੀਤੀ ਤੁਹਾਡੀ ਦੁਆਵਾਂ ਦੇ ਨਾਲ ਅਤੇ ਤੁਹਾਡੇ ਦਿੱਤੇ ਹੋਏ ਦਸਵੰਧ ਦੇ ਨਾਲ ਉਹ ਬੱਚਾ ਠੀਕ ਹੈ ਕਿਉਂਕਿ ਮਾਪਿਆਂ ਕੋਲ ਬਿਲਕੁਲ ਆਸ ਨਹੀਂ ਸੀ ਪੈਸੇ ਦੀ ਹੈ ਨਾ ਸਾਰੇ ਜਿੰਨੇ ਵੀ ਰਿਸ਼ਤੇਦਾਰ ਦੋਸਤ ਮਿੱਤਰਾਂ ਨੇ ਇਹਨਾਂ ਦਾ ਸਾਥ ਦਿੱਤਾ ਮੈਂ ਸਾਰਿਆਂ ਨੂੰ ਮੈਂ ਧੰਨਵਾਦ ਕਰਦਾ ਦਿਲੋਂ ਮੈਂ ਆਲਰੇਡੀ ਆਪਣੇ ਸਪੋਰਟਰਸ ਨੂੰ ਰੱਬ ਕਹਿੰਦਾ ਬਾਕੀ ਉਹਦੇ ਚਾਚਾ ਜੀ ਹੁਣ ਦੱਸਣਗੇ ਬੱਚੇ ਬਾਰੇ ਅਤੇ ਕੀ ਹੋਇਆ ਭਾਅ ਜੀ ਬੱਚੇ ਨਾਲ ਤੁਸੀਂ ਦੱਸੋ ਬੱਚਾ ਭਾਅ ਜੀ ਵੈਸੇ ਸੁਬਹਾ ਮਤਲਬ ਜਿੱਦਾਂ ਰੂਟੀਨ 'ਚ ਸਕੂਲੇ ਜਾ ਰਿਹਾ ਸੀਗਾ ਅੱਛਾ ਅੱਛਾ ਸਕੂਲੇ ਜਾ ਰਿਹਾ ਅਤੇ ਰੂਟੀਨ ਰੋਡ ਕ੍ਰੋਸ ਕਰ ਲਿਆ ਕੰਟਰੈਕਸ਼ਨ ਦਾ ਕੰਮ ਚੱਲ ਰਿਹਾ ਸੀ ਅਤੇ ਬੱਚਾ ਰੋਡ ਕ੍ਰੋਸ ਕਰਿਆ ਉੱਧਰੋਂ ਆਪਣੇ ਸਰਕਾਰੀ ਬੱਸ PRTC ਦੀ ਆ ਰਹੀ ਸੀ ਅੱਛਾ ਬੱਚਾ ਕ੍ਰੋਸ ਕਰਕੇ ਮਤਲਬ ਕਹਿੰਦਾ ਉੱਧਰੋਂ ਬੱਸ ਵੀ ਫੁੱਲ ਸਪੀਡ ਨਾਲ ਕਰੋ ਬੱਸ ਬੱਚੇ ਨੂੰ ਫੀਲਡ ਮਾਰਕ ਉੱਤੇ ਛੁੱਟ ਗਈ ਅੱਛਾ ਅੱਛਾ ਤਾਂ ਬੱਚਾ ਉੱਥੇ ਦੇਖਿਆ ਉੱਥੇ ਪਿੰਡ ਦੇ ਕੋਈ ਲੋਕ ਆਪਣੇ ਜੋ ਡਿਊਟੀ ਵਗੈਰਾ ਜਾ ਰਹੇ ਸੀ ਉਹਨਾਂ ਨੇ ਬੱਚੇ ਨੂੰ ਦੇਖਿਆ ਕਿ ਬੱਚੇ ਦੇ ਸਿਰ 'ਚੋਂ ਬਹੁਤ ਖੂਨ ਨਿਕਲ ਰਿਹਾ ਸੀਗਾ ਅੱਛਾ ਅਤੇ ਬੱਸ ਵਾਲਾ ਡਰਾਈਵਰ ਤਾਂ ਮੌਕੇ 'ਤੇ ਭੱਜ ਚੁੱਕਾ ਸੀ ਠੀਕ ਹੈ ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਉਹਨੂੰ ਦੇਖਿਆ ਕਿ ਉਹ ਐਮਰਜੈਂਸੀ ਫੋਰਟੀਜ਼ ਹੋਸਪਿਟਲ ਲੈ ਆਏ ਉਸਨੂੰ ਆਈ ਸੀ ਯੂ ਵਿੱਚ ਠੀਕ ਹੈ ਅਤੇ ਦੇਖਿਆ ਅਤੇ ਇਹ ਮੇਰੇ ਤਾਇਆ ਜੀ ਦੇ ਲੜਕੇ ਨੇ ਅੱਛਾ ਮਤਲਬ ਠੀਕ ਆ ਦਿਹਾੜੀ ਜੁੱਤੇ ਦਾ ਕੰਮ ਕਰਦੇ ਨੇ ਵਿਚਾਰੇ ਜਿੱਦਾਂ ਦੂਜਾ ਕਰਕੇ ਇਹਨਾਂ ਦੇ ਇੱਕ ਬੜੀ ਬੇਟੀ ਆ ਅੱਛਾ ਜੀ ਅਤੇ ਸਭ ਤੋਂ ਛੋਟਾ ਲੜਕਾ ਇਹ ਮੁੰਡਾ ਹਾਂਜੀ ਅਤੇ ਜੋ ਵਿਚਲਾ ਲੜਕਾ ਉਹ ਵੀ ਹਾਲੇ 10ਵੀਂ ਕਰਕੇ ਅੱਡਾ ਜਸਟ ਅਤੇ ਉਹ ਵੀ ਮਾੜਾ ਮੋਟਾ ਕੰਮ ਕਰਕੇ ਮਤਲਬ ਘਰ ਦਾ ਗੁਜ਼ਾਰਾ ਕਰ ਰਹੇ ਨੇ ਅਤੇ ਮੈਨੂੰ ਕਾਲ ਆਈ ਮੈਂ ਦੇਖਿਆ ਵੀ ਪਤਾ ਲੱਗਿਆ ਵੀ ਇੱਦਾਂ ਇੱਦਾਂ ਹੋ ਗਿਆ ਅਤੇ ਮੈਂ ਦੇਖਿਆ ਮੈਂ ਕਿਹਾ ਵੀ ਯਾਰ ਬੰਦੇ ਦਾ ਬਹੁਤ ਔਖਾ ਵੀ ਫੋਰਟੀਜ਼ ਹੋਸਪਿਟਲ ਲੈ ਗਏ ਤਾਂ ਮੈਂ ਦਵਾ ਦਵ ਦੇਖਿਆ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਫੋਨ ਕਰਿਆ ਮੈਂ ਕਿਹਾ ਇੱਦਾਂ ਦਾ ਬੰਦਾ ਵੀ ਇਹਦੇ ਜੇਬ 'ਚ 10 ਰੁਪਏ ਵੀ ਨਹੀਂ ਹੈਗੇ ਬਿਲਕੁਲ ਕਿ ਅਸੀਂ ਵੀ ਮਾੜਾ ਮੋਟਾ ਛੋਟਾ ਮੋਟਾ ਕੰਮ ਕਾਜ ਨਹੀਂ ਹੈਲਪ ਕਰ ਸਕਦੇ ਸੀ ਬਿਲਕੁਲ ਕਿ ਅਸੀਂ ਉੱਥੇ ਐਟ ਏ ਟਾਈਮ ਜਿੰਨਾ ਇਕੱਠਾ ਹੋਇਆ ਦੇਖਿਆ ਬੜੀ ਹਿੰਮਤ ਵਾਲੀ ਗੱਲ ਹੈ ਭਾਜੀ ਕਿਉਂਕਿ ਮੇਰੇ ਕੋਲ ਕਈ ਵਾਰ ਕੇਸ ਆਉਂਦੇ ਆ ਰਿਸ਼ਤੇਦਾਰ ਹੀ ਸਾਥ ਛੱਡ ਜਾਂਦੇ ਆ ਅਤੇ ਮੈਨੂੰ ਇਸ ਕੇਸ 'ਚ ਖੁਸ਼ੀ ਹੈ ਕਿ ਆ ਚਾਚੇ ਦੇ ਮੁੰਡੇ ਖੜੇ ਇੱਕ ਆਹ ਭਾਜੀ ਦੇ ਆਹ ਭਾਜੀ ਇਹਨਾਂ ਨੇ ਮਤਲਬ ਇੰਨਾ ਕੁ ਸਾਥ ਦਿੱਤਾ ਇਹਨਾਂ ਦਾ ਭਾਜੀ ਦਾ ਪਿੱਠ ਸੁਣਦੀ ਆ ਕਿ ਕੋਈ ਵੀ ਇਸ ਸਿਚੁਏਸ਼ਨ ਤੇ ਜਿਹੜਾ ਸਾਥ ਦਿੰਦਾ ਨਾ ਉਹ ਰੱਬ ਨਾਲੋਂ ਘੱਟ ਨਹੀਂ ਹੁੰਦਾ ਤੇ ਵਾਕਈ ਇਹ ਭਾਜੀ ਸਾਡੇ ਲਈ ਤਾਂ ਤੁਸੀਂ ਹੋ ਨਹੀਂ ਨਹੀਂ ਮੈਂ ਸਾਨੂੰ ਇੱਕ ਆਸ਼ਾ ਦੀ ਕਿਰਨ ਦੇਖੀ ਮੈਂ ਯਾਰਾ ਦੋਸਤਾਂ ਮੈਂ ਤਾਂ ਆਪਣੇ ਕੰਮ ਕਾਰ ਦੇ ਵਿੱਚ ਇੰਨਾ ਬਿਜ਼ੀ ਰਹਿੰਦਾ ਕਦੇ ਇਸ ਬਾਰੇ ਸੋਚਿਆ ਹੀ ਨਹੀਂ ਯਾਰਾ ਦੋਸਤਾਂ ਨੇ ਪੁੱਛਿਆ ਆਪਣੇ ਭਰਾ ਖੜੇ ਨੇ ਤੇ ਇਹ ਜਦ ਦੀ ਦੁਰਘਟਨਾ ਹੋਈ ਹੈ ਜਦ ਕੋਈ ਆਪਣੇ ਨਾਲ ਨੇ ਵੀ ਤੇ ਇਹਨਾਂ ਨੇ ਦੱਸਿਆ ਸੋਲੂਸ਼ਨ ਦੱਸਿਆ ਵੀ ਇੱਦਾਂ ਕਰਕੇ ਇੱਕ ਆਪਣੇ ਫੇਸਬੁੱਕ ਤੇ ਪੇਜ ਚੱਲਦਾ ਵੀ ਤੁਹਾਡਾ ਨੰਬਰ ਮੈਨੂੰ ਕਿਤੇ ਨਾ ਕਿਤੇ ਮਿਲ ਗਿਆ ਮੈਂ ਤੁਹਾਨੂੰ ਕਾਲ ਕਰੀ ਤੁਸੀਂ ਮੈਨੂੰ ਉਸ ਟਾਈਮ ਬੜਾ ਹੌਸਲਾ ਦਿੱਤਾ ਕਿ ਠੀਕ ਆ ਭਾਜੀ ਤੁਹਾਡੇ ਨਾਲ ਆ ਕੋਈ ਗੱਲ ਨਹੀਂ ਤੁਸੀਂ ਬੱਚੇ ਨੂੰ ਉਹ ਕਰਾਓ ਐਡਮਿਟ ਕਰਾਓ ਅਤੇ ਫੋਰਟੀਜ਼ ਹੋਸਪਿਟਲ ਦੇ ਵਿੱਚ ਉਹਨਾਂ ਨੇ ਬੱਚਾ 2 ਦਿਨ ICU 'ਚ ਰੱਖਿਆ ਜੀ ਅਤੇ ICU ਦੇ ਵਿੱਚ ਬੱਚੇ ਦੇ ਮਤਲਬ ਉਹ ਸਾਨੂੰ ਅੰਦਰ ਬੱਚੇ ਦੇ ਸੀ ਜੋ ਵੀ ਅਤੇ ਟ੍ਰੀਟਮੈਂਟ ਜੋ ਵੀ ਚੱਲ ਰਿਹਾ ਸੀ ਸਾਨੂੰ ਮੈਨੂੰ ਪਤਾ ਨਹੀਂ ਸੀ ਲੱਗ ਰਿਹਾ ਸੀ ਬਾਹਰ ਹੀ ਸੀਗੇ ਬਾਹਰ ਸਾਨੂੰ ਇਹ ਟੈਨਸ਼ਨ ਖਾਈ ਦੀ ਸੀ ਪੈਸੇ ਦਾ ਕਿੱਥੋਂ ਖਰਚ ਵਗਦੇ ਉਹਨਾਂ ਨੇ ਇੱਕਦਮ ਇੰਨੇ ਪੈਸੇ ਲਓ ਕਿ ਬੱਚੇ ਦੇ ਹੈਮਰੇਜ ਸੀ ਦਿਮਾਗ ਦੇ ਵਿੱਚ ਤੇ ਵੀ ਕਿੱਥੋਂ ਇੰਨਾ ਪੈਸਾ ਸੀ ਕਹਿੰਦਾ 1 ਲੱਖ ਜਮ੍ਹਾਂ ਕਰਾਉਣਾ ਸੀ ਕਿੱਥੋਂ ਕਰਾ ਦਾਂਗੇ ਅਤੇ ਭਾਜੀ ਨੂੰ ਮੈਂ ਕਿਹਾ ਮੈਂ ਕੋਈ ਗੱਲ ਨਹੀਂ ਤੁਸੀਂ ਹੌਸਲਾ ਨਾ ਛੱਡੋ ਅਤੇ ਸਾਰੇ ਜਿੰਨੇ ਵੀ ਸੀਗੇ ਆ ਵੀ ਕਾਲਜ ਵਿੱਚੋਂ ਕਲੈਕਸ਼ਨ ਕੁਛ ਪਿੰਡ ਦੇ ਵਿੱਚੋਂ ਅਤੇ ਤੁਹਾਡੇ ਵੱਲੋਂ ਵੀ ਤੁਹਾਡੇ ਜੋ ਵੀ ਸੀ ਤੁਸੀਂ ਵਾਹਿਗੁਰੂ ਵਾਹਿਗੁਰੂ ਕਿਹਾ ਅਤੇ ਮਤਲਬ ਸਾਰੇ ਜ਼ਿਆਦਾ ਸਰ ਹਰ ਕਿਤੋਂ ਮਦਦ ਆਈ ਰੱਬ ਦੀ ਕਿਰਪਾ ਨਾਲ
ਤੇ ਇੰਨੀ ਕਲੈਕਸ਼ਨ ਸਾਡੇ ਤੋਂ ਹੋ ਨਹੀਂ ਸੀ ਪਈ ਸਾਡੇ ਕੋਲ 10-20 ਜੋ ਆਪਣੇ ਜੇਬਾਂ ਦੇ ਵਿੱਚ ਸੀਗਾ ਜੋ ਅਸੀਂ ਆਪਣੇ ਲਈ ਮਤਲਬ ਰੱਖਿਆ ਸੀ ਵੀ ਚਲੋ ਡਿਊਟੀ ਆਉਣ ਜਾਣ ਲਈ ਸਾਰਾ ਇਕੱਠਾ ਇਕੱਠਾ ਕਰਕੇ ਭਾਅ ਜੀ ਨੇ ਦੇਖਿਆ ਤਾਂ 20-25,000 ਰੁਪਇਆ ਹੋਇਆ ਬਿਲਕੁਲ ਤੇ ਸਕੂਲ ਟਾਈਮ ਵਿੱਚ ਛੁੱਟੀਆਂ ਸੀਗੀਆਂ ਤੇ ਇੰਨੀ ਮਤਲਬ ਹੋ ਨਹੀਂ ਸਕੀ ਤੇ ਭਾਅ ਜੀ ਦੇ ਇੱਕ ਬਹੁਤ ਵਧੀਆ ਮਤਲਬ ਜਿੱਥੇ ਸਤਸੰਗ ਵਗੈਰਾ ਸੁਣਨ ਜਾਂਦੇ ਨੇ ਬਹੁਤ ਧਾਰਮਿਕ ਬੰਦੇ ਨੇ ਹਾਂਜੀ ਹਾਂਜੀ ਕੁਛ ਉਹ ਨਹੀਂ ਕਰਦੇ ਹੈਗੇ ਸੇਵਾ ਭਾਵਨਾ ਵਿੱਚ ਇਹੋ ਜਿਹਾ ਸੇਵਾ ਭਾਵਨਾ ਰਹਿੰਦੀ ਹੈ ਉਹ ਬੱਚਾ ਵੀ ਇਹਨਾਂ ਨਾਲ ਉੱਥੇ ਸੇਵਾ ਕਰਦਾ ਸੀ ਕੀ ਬਾਤ ਤੇ ਉਹ ਸਤਸੰਗ ਘਰ ਦੇ ਵਿੱਚ ਉਹਨਾਂ ਨੇ ਸੋਚਿਆ ਵੀ ਚਲੋ ਯਾਰ ਬੱਚਾ ਇਹ ਦੇਖਿਆ ਤੇ ਮਤਲਬ ਉਹਨਾਂ ਨੇ ਐਟ ਏ ਟਾਈਮ ਉੱਥੇ ਉਹ ਬੰਦੇ ਆ ਗਏ ਸੀ ਨਾਲ ਭਾਅ ਜੀ ਦੇ ਤੇ ਉਹਨਾਂ ਨੇ ਆਪਣੇ ਇੱਕ ਵਾਰ ਬੱਚੇ ਦੀ ਐਡਮਿਸ਼ਨ ਉੱਥੇ ਕਰਵਾ ਦਿੱਤਾ ਉਹਨਾਂ ਨੇ ਬਹੁਤ ਸਾਥ ਦਿੱਤਾ ਸੀ ਭਾਅ ਜੀ ਉਹਨਾਂ ਦਾ ਇੱਥੇ ਤੱਕ ਬੱਚਾ ਸੀਗਾ ਟ੍ਰੀਟਮੈਂਟ ਹੋ ਗਿਆ ਤੇ ਉਸ ਤੋਂ ਬਾਅਦ ਅਸੀਂ ਮਤਲਬ ਬੱਚਾ ਇੱਥੇ ਲਿਆਂਦਾ ਤੇ ਇੱਥੇ ਬਾਹਰ ਐਮਰਜੈਂਸੀ 'ਚ ਖੜ੍ਹੇ ਸੀ ਤਾਂ ਅੰਦਰ ਕੋਈ ਕਰ ਨਹੀਂ ਸੀ ਰਿਹਾ ਮੈਂ ਸੋਚਿਆ ਯਾਰ ਵੀ ਬੱਚੇ ਨੂੰ ਤਾਂ ਹੋਸ਼ ਆ ਰਹੀ ਸੀਗੀ ਤਾਂ ਬੱਚੇ ਨੂੰ ਵੈਂਟੀਲੇਟਰ ਦੀ ਜ਼ਰੂਰਤ ਸੀਗੀ ਤਾਂ ਭਾਅ ਜੀ ਨੂੰ ਕਾਲ ਕਰੀ ਤਾਂ ਭਾਅ ਜੀ ਨੇ ਅੰਦਰ ਫੋਨ ਕਰਿਆ ਤਾਂ ਡਾਕਟਰ ਆਪ ਆ ਕੇ ਸਾਨੂੰ ਅੰਦਰੋਂ ਲੈ ਕੇ ਬੱਚੇ ਨੂੰ ਅੰਦਰ ਦਾਖਲ ਕਰਿਆ ਭਾਅ ਜੀ ਦਾ ਮੈਂ ਬਹੁਤ ਧੰਨਵਾਦ ਹੈ ਧੰਨਵਾਦ ਭਾਅ ਜੀ ਬੱਚਾ ਠੀਕ ਆ ਹੁਣ ਤੇ ਇੱਕ ਮੈਂ ਹੋਰ ਗੱਲ ਜ਼ਰੂਰੀ ਕਹਿਣਾ ਚਾਹੁੰਦਾ ਵਾਂ ਤੇ ਭਾਅ ਜੀ ਨੇ ਮੈਨੂੰ ਦੱਸਿਆ ਹੁਣੇ ਜਸਟ ਤੇ ਕਿ ਵੀ ਜੋ ਅਸੀਂ ਪੋਸਟ ਪਾਈ ਸੀ ਉਸ ਦੇ ਥੱਲੇ ਨਾ ਦੋ ਨੰਬਰ ਦਿੱਤੇ ਹੋਏ ਸੀ ਤੇ ਇੱਕ ਨੰਬਰ ਤਾਂ ਮੇਰਾ ਹੀ ਆ ਕਿਉਂਕਿ ਭਾਅ ਜੀ ਇੰਨੀ ਗੱਲਬਾਤ ਕਰ ਨਹੀਂ ਪਾਉਂਦੇ ਤਾਂ ਮੈਂ ਇਸ ਕਰਕੇ ਆਪਣਾ ਨਾਲ ਨੰਬਰ ਪਾਇਆ ਸੀ ਇਹਨਾਂ ਨੂੰ ਵੈਸੀ ਦਿਮਾਗੀ ਟੈਨਸ਼ਨ ਸੀ ਤੇ ਇੰਨੇ ਟੰਡ ਕਿੱਥੇ ਕਰਨਗੇ ਫੋਨ ਤੇ ਕਿ ਭਾਅ ਜੀ ਦਾ ਨੰਬਰ ਸੀਗਾ 320 ਪਿੱਛੇ 302 ਹਾਂਜੀ ਤੇ ਇਹ ਭਾਅ ਜੀ ਦਾ 70 ਭਾਅ ਜੀ ਦਾ 302 ਇਹਨਾਂ ਦਾ ਹਾਂਜੀ ਤੇ ਬਾਕੀ ਅੱਗੇ ਮੈਂ ਦੱਸ ਦਿੰਦਾ ਇਹ ਭਾਅ ਜੀ ਕਾਲਜ ਸਟੂਡੈਂਟ ਹੈ ਉੱਥੋਂ ਇੱਕ ਇਨਸਾਨੀਅਤ ਦੇ ਵਾਂਗੂ ਲੰਘ ਰਹੇ ਸੀਗੇ ਤੇ ਭਾਅ ਜੀ ਨੇ ਹਿੰਮਤ ਰੱਖੀ ਉੱਥੇ ਰੁਕ ਕੇ ਹੈਲਪ ਕਰਨ ਦੀ ਸਿਰਫ ਦੇਖ ਕੇ ਤਮਾਸ਼ਾ ਨਹੀਂ ਦੇਖਿਆ ਮਤਲਬ ਭਾਅ ਜੀ ਨੇ ਰੁਕੇ ਭਾਅ ਜੀ ਨੇ ਇਹਨਾਂ ਨੂੰ ਮਿਲੇ ਤੇ ਭਾਅ ਜੀ ਨੇ ਕੰਟੈਕਟ ਕੀਤਾ ਭਾਅ ਜੀ ਸਾਨੂੰ ਕਾਲ ਆਈ ਭਾਅ ਜੀ ਕਿੱਦਾਂ ਕਰੀਏ ਮੈਂ ਕਿਹਾ ਤੁਸੀਂ ਇੱਕ ਵਾਰੀ ਸਿਚੁਏਸ਼ਨ ਸੰਭਾਲੋ ਐਡਮਿਟ ਕਰਾਓ ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਰਾਤੀ ਪਹੁੰਚਦਾ ਫਿਰ ਅਸੀਂ ਰਾਤੀ ਭਾਅ ਜੀ ਨੂੰ ਫੋਰਟਿਸ ਮਿਲਣਗੇ ਉਦੋਂ ਜਿਹੜੀ ਗੱਲਬਾਤ ਹੋਈ ਸਾਰੀ ਦੱਸੀ ਤੇ ਭਾਅ ਜੀ ਦਾ ਬਹੁਤ ਥੈਂਕ ਯੂ ਸਾਰੇ ਜਿੰਨੇ ਵੀ ਬੰਦਿਆਂ ਨੇ ਇਹਨਾਂ ਦੀ ਹੈਲਪ ਕੀਤੀ ਇਹ ਪੋਸਟ ਇਸ ਲਈ ਹੁਣ ਅਸੀਂ ਪਾ ਰਹੇ ਹਾਂ ਕਿ ਇਹਨਾਂ ਦੇ ਬੱਚੇ ਲਈ ਜਿੰਨੀ ਅਮਾਊਂਟ ਦੀ ਲੋੜ ਸੀ ਉਨੀ ਇਕੱਠੀ ਹੋ ਚੁੱਕੀ ਹੈ ਜੇ ਫਿਰ ਵੀ ਹੁਣ ਇਹਨਾਂ ਨੂੰ ਅੱਗੇ ਜੋ ਵੀ ਪੈਸੇ ਲੱਗਦੇ ਆ ਉਹ ਸਾਡੀ ਸੰਸਥਾ ਵੱਲੋਂ ਤੁਹਾਡੀ ਸੰਸਥਾ ਵੱਲੋਂ ਹੀ ਇਹਨਾਂ ਦੀ ਹੈਲਪ ਹੋਊਗੀ ਕੋਈ ਬੰਦਾ ਕਿਸੇ ਅਕਾਊਂਟ ਦੇ ਵਿੱਚ ਕਿਤੇ ਵੀ ਜੇ ਕੋਈ ਤੁਹਾਨੂੰ ਇਸ ਪੋਸਟ ਬਾਰੇ ਇਨਫੋਰਮੇਸ਼ਨ ਦਾ ਕਹਿੰਦਾ ਕਿ ਇਸ ਪੋਸਟ ਤੇ ਅਸੀਂ ਪੈਸੇ ਭੇਜਣੇ ਆ ਸਾਨੂੰ ਦੇ ਦਿਓ ਇਦਾਂ ਨਹੀਂ ਕੰਮ ਕਰਨਾ ਡੀਐਮਸੀ ਦੇ ਵਿੱਚ ਆ ਕੇ ਤੁਸੀਂ ਭਾਜੀ ਉਹਨਾਂ ਨੂੰ ਮਿਲੋ ਜੇ ਸੇਵਾ ਕਰਨੀ ਆ ਉੱਥੇ ਕਰ ਲਓ ਅਕਾਊਂਟ 'ਚ ਨਾ ਪਾਈਓ ਨਾ ਕਿਸੇ ਨੂੰ ਦਈਓ ਫੋਨ ਤੇ ਕਿਉਂਕਿ ਕਈ ਵਾਰ ਹੁੰਦਾ ਕੇਸ ਵਾਇਰਲ ਹੋ ਜਾਂਦਾ ਫੇਸਬੁੱਕ ਤੇ ਉਹਦੇ ਕਰਕੇ ਜਿੰਨੀ ਹੈਲਪ ਦੀ ਲੋੜ ਹੁੰਦੀ ਉਨੀ ਤਾਂ ਹੋ ਜਾਂਦੀ ਹੈ ਪੇਸ਼ੈਂਟ ਔਰ ਭਾਜੀ ਦੀ ਇੱਕ ਮਤਲਬ ਬੜੀ ਚੰਗੀ ਨੀਅਤ ਵਾਲੀ ਮੈਨੂੰ ਗੱਲ ਇੱਕ ਬਹੁਤ ਵਧੀਆ ਲੱਗੀ ਕਿਉਂਕਿ ਯਾਰ ਜਦੋਂ ਵੀ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ ਨਾ ਮੈਂ ਬੰਦੇ ਦੀ ਨੀਅਤ ਦੇਖਦਾ ਕਿੱਦਾਂ ਦੀ ਤੇ ਭਾਜੀ ਕਹਿੰਦੇ ਕਿ ਭਾਜੀ ਸਾਡੇ ਕੋਲ ਜੇ ਕੋਈ ਵੀ ਐਕਸੈਸ ਪੈਸਾ ਇਕੱਠਾ ਹੁੰਦਾ ਨਾ ਅਸੀਂ ਇਹ ਡੀਐਮਸੀ ਤੇ ਬਾਹਰ ਨਹੀਂ ਲੈ ਕੇ ਜਾਣਾ ਅਸੀਂ ਇੱਥੇ ਤੁਹਾਡੇ ਪੇਸ਼ੈਂਟਾਂ ਨੂੰ ਦੇ ਜਾਵਾਂਗੇ ਤੇ ਰੂਹ ਖੁਸ਼ ਹੋ ਗਈ ਆ ਗੱਲ ਸੁਣ ਕੇ ਯਾਰ ਕਿ ਬੰਦਾ ਇਦਾਂ ਦੇ ਵੀ ਬੰਦੇ ਬੈਠੇ ਆ ਨਹੀਂ ਨਹੀਂ ਭਾਜੀ ਇਹ ਪੱਕੀ ਗੱਲ ਹੈ ਇਹ ਕੋਈ ਕੋਈ ਕਰਦਾ ਭਾਜੀ ਹਰ ਕਿਸੇ ਦੀ ਸੋਚ ਨਹੀਂ ਠੀਕ ਹੈ ਕਿਉਂਕਿ ਭਾਜੀ ਅਸੀਂ ਜੋ ਬੱਚਾ ਘਰੋਂ ਲੈ ਕੇ ਨਿਕਲੇ ਸੀ ਜਿੱਦਾਂ ਨਿਕਲੇ ਸੀ ਇਹ ਰੱਬ ਦੀ ਕਿਰਪਾ ਤੁਹਾਡੇ ਵਰਗੇ ਮਤਲਬ ਲੋਕ ਜਿਉਂਦੇ ਨੇ ਤਾਂ ਕਰਕੇ ਦੁਨੀਆ ਚੱਲਦੀ ਆ ਤੇ ਇਹ ਹੈ ਵੀ ਅਸੀਂ ਇਹੀ ਸੋਚਿਆ ਸੀ ਵੀ ਚੱਲ ਸਾਡਾ ਬੱਚਾ ਠੀਕ ਠਾਕ ਘਰੇ ਪਹੁੰਚ ਜਾਵੇ ਪਰਮਾਤਮਾ ਦਾ ਕਿਉਂਕਿ ਲੋਕਾਂ ਦੇਖੋ ਇਹ ਆ ਕਿ ਜੋ ਪੋਸਟ ਪਾਈ ਆ ਇਹ ਤਾਂ ਹੁਣ ਮਤਲਬ ਅੱਗੇ ਚੱਲੀ ਜਾਂਦੀ ਹੈ ਬਿਲਕੁਲ ਚੱਲੀ ਵਾਇਰਲ ਹੋਈ ਜਾਣੀ ਹੈ ਬੰਦਾ ਦੇਖਦਾ ਵਾ ਬੱਚੇ ਦੀ ਕੰਡੀਸ਼ਨ ਦੇਖ ਕੇ ਅਲਾ ਸੋਚਦਾ ਯਾਰ ਹੈਲਪ ਕਰੀਏ ਜਜ਼ਬਾਤੀ ਹੋ ਜਾਂਦੇ ਬਹੁਤ ਫੋਨ ਆਉਂਦੇ ਘੱਟੋ ਘੱਟ 200-300 ਫੋਨ ਆ ਜਾਂਦਾ ਡੇਲੀ ਉਹਨਾਂ ਕੋਲ ਸੋਰਸ ਨਹੀਂ ਲੱਭਦਾ ਵੀ ਅਸੀਂ ਕਿੱਦਾਂ ਕਰੀਏ ਕੋਈ ਅਕਾਊਂਟ ਨੰਬਰ ਮੰਗਦਾ ਫੋਰਨ ਚੋਂ ਇੰਨੇ ਮਤਲਬ ਫੋਨ ਆਉਂਦੇ ਨੇ ਹੁਣ ਕੋਈ ਕਹਿੰਦਾ ਤੁਸੀਂ ਆਪਣਾ ਅਕਾਊਂਟ ਨੰਬਰ ਦੇ ਦਿਓ ਮੈਂ ਅਕਾਊਂਟ ਨੰਬਰ ਦੇ ਮੈਂ ਕਿਹਾ ਯਾਰ ਮੈਂ ਕੌਣ ਮੈਂ ਕੀ ਕਰੂੰਗਾ ਅਕਾਊਂਟ ਨੰਬਰ ਦੇ ਮੈਂ ਆਪਣੇ ਉਹਨਾਂ ਨੂੰ ਇਲਾਜ ਨਾਲ ਮਤਲਬ ਸੀਗਾ ਕਿ ਕੋਈ ਆ ਕੇ ਇਹਨਾਂ ਨੇ ਜਦੋਂ ਇਲਾਜ ਦਾ ਕਰਾ ਦਿਓ ਠੀਕ ਹੈ ਨਹੀਂ ਤੇ ਮਤਲਬ ਬਹੁਤ ਵਧੀਆ ਭਾਅ ਜੀ ਦੇ ਵੀ ਵਧੀਆ ਮਤਲਬ ਸਾਡਾ ਸਾਥ ਦਿੱਤਾ ਮੈਂ ਤਾਂ ਭਾਜੀ ਨੂੰ ਦੱਸਣਾ ਚਾਹੁੰਦਾ ਭਾਜੀ ਆ ਮੁੰਡੇ ਦੀ ਉਮਰ ਹੈ 18 ਸਾਲ ਹਾਂਜੀ ਇਹ ਮੁੰਡਾ ਆਪਣਾ ਜਲੰਧਰ ਤੋਂ ਹੈ ਹਾਂਜੀ ਜਲੰਧਰੋਂ ਇੱਕ ਵਾਰੀ ਇਹ ਬਾਈ ਦਾ ਮੈਨੂੰ ਫੋਨ ਆਇਆ 18 ਸਾਲ ਉਮਰ ਹੈ ਇਹਦੀ 11 ਸਾਲ ਦੀ ਉਮਰ 'ਚ ਉਹਨੇ ਕਮਾਉਣਾ ਸ਼ੁਰੂ ਕਰਤਾ ਸੀ ਔਰ ਮੈਂ ਜਦੋਂ ਇਹਨੂੰ ਕਿਹਾ ਬਾਈ ਨੂੰ ਕਿ ਯਾਰ ਬਾਈ ਇੰਨੀ ਉੱਚੀ ਸੋਚ ਤੇ ਇੰਨਾ ਕੁ ਹਨਾ 18 ਸਾਲ ਦੀ ਉਮਰ 'ਚ ਬੰਦਾ ਉੱਥੇ ਜਲੰਧਰੋਂ ਫੋਨ ਆਇਆ ਕਹਿੰਦਾ ਬਾਈ ਕੋਈ ਸੇਵਾ ਹੋਵੇ ਦੱਸੀ ਮੈਂ ਵੀਡੀਓ ਵੀ ਪਾਈ ਸੀ 1-2 ਦਿਨ ਪਹਿਲਾਂ ਤੇ ਕਹਿੰਦਾ ਬਾਈ ਮੈਂ ਆਪਣੀ ਪਾਕਟ ਮਨੀ 'ਚੋਂ 10,000 ਜੋੜਿਆ ਆਪ ਕਮਾ ਕੇ ਕਿੱਥੇ ਲਾਣਾ ਹੋਇਆ ਦੱਸ ਦਿਓ ਔਰ ਬਾਈ ਅੱਜ ਲੁਧਿਆਣੇ ਕੋਈ ਆਪਣੇ ਕੰਮ ਨਾਲ ਆਇਆ ਹੋਣਾ 4 ਵਜੇ ਦਾ ਵੇਟ ਕਰ ਰਿਹਾ ਕਿ ਕੋਈ ਸੇਵਾ ਲਾਈਓ ਅੱਜ ਫਿਰ ਭਾਜੀ ਨੇ ਇੱਕ ਪੇਸ਼ੈਂਟ ਬੈਠਾ ਸੀ ਸਾਡੇ ਕੋਲ ਆਪਣੀ ਜੇਬੋਂ ਕੱਢ ਕੇ ਆਪਣੇ ਕਮਾਏ ਹੋਏ ਪੈਸੇ ਨਾਲ ਸੇਵਾ ਕੀਤੀ ਤੇ ਕਿਆ ਮਤਲਬ ਆਨੰਦ ਆ ਗਿਆ ਸੁਣ ਕੇ ਯਾਰ ਭਾਜੀ ਤੁਸੀਂ ਮਤਲਬ ਇਹ ਛੋਟੀ ਉਮਰ ਦੇ ਵਿੱਚ ਇੰਨੇ ਉੱਚੇ ਉੱਚੇ ਵਿਚਾਰ ਕਿੱਦਾਂ ਭਾਜੀ ਇਹ ਸਾਰਾ ਕੁਝ ਤੁਹਾਨੂੰ ਵੇਖ ਕੇ ਹੋਇਆ ਠੀਕ ਹੈ ਜੋ ਤੁਸੀਂ ਕਰ ਰਹੇ ਹੋ ਸਭ ਕੁਝ ਵਧੀਆ ਕਰ ਰਹੇ ਹੋ ਰੱਬ ਬੋਲ ਜੀ ਰੱਬ ਬੰਦਾ ਉੱਪਰ ਹੀ ਬੈਟਰ ਰੱਬ ਤੁਸੀਂ ਹੋ ਨਾ ਤੁਸੀਂ ਵੀ ਹੋ ਮੈਂ ਆਪਣੇ ਸਪੋਰਟਰ ਨੂੰ ਰੱਬ ਮੰਨਦਾ ਹਾਂ ਨਾ ਕਿਉਂਕਿ ਭਾਈ ਸਪੋਰਟਰ ਵੀ ਤੁਸੀਂ ਬਣਾਏ ਨਾ ਸਾਨੂੰ ਯੂਥ ਬੜੀ ਹੈ ਯੂਥ ਸਾਈਡ ਕੁਝ ਯੂਥ ਸਾਡੀ ਵੀਡੀਓ ਦੇਖਦੀ ਹੈ ਮੈਂ ਕਹਿਣਾ ਚਾਹੁੰਦਾ ਕਿ ਕੋਈ ਵੀ ਪੈਸੇ ਮਾੜੇ ਕੰਮ ਨਾ ਲਾਓ ਸਾਰਿਆਂ ਨੇ ਚੰਗੇ ਪਾਸੇ ਲਾਣ ਭਾਈ ਦੇ ਨਾਲ ਤੁਰੋ ਤੇ
ਤੁਸੀਂ ਇੱਕ ਮੈਨੂੰ ਕੱਲ ਕਮੈਂਟ ਆਇਆ ਵੀਡੀਓ ਤੇ ਕਹਿੰਦੇ ਫੁਕਰਾ ਤੇ ਬਾਅਦ ਚੋਂ ਉਹੀ ਕੁੜੀ ਨੇ ਮੈਨੂੰ ਮੈਸੇਜ ਕਰਕੇ ਕਿਹਾ ਕਿ ਮੈਂ ਤਾਂ ਹਾਈਲਾਈਟ ਹੋਣ ਵਾਸਤੇ ਤੈਨੂੰ ਫੁਕਰਾ ਕਿਹਾ ਸੀ ਸੌਰੀ ਫੋਰ ਦੈਟ ਤੇ ਮੈਂ ਹੈਰਾਨ ਹੋ ਗਿਆ ਸੀ ਕਿ ਬੰਦੇ ਹਾਈਲਾਈਟ ਹੋਣ ਲਈ ਇਹ ਵੀ ਕੁਛ ਕਰਦੇ ਆ ਬਾਕੀ ਜੇ ਯਾਰ ਮੈਂ ਸ਼ੋ ਆਫ ਕਰਦਾ ਹਨਾ ਇੱਕ ਹੋਰ ਸ਼ੋ ਆਫ ਦੀ ਗੱਲ ਸੁਣ ਲਓ ਬੇਟਾ ਕਿਆ ਨਾਮ ਆਪਕਾ ਇਹ ਪ੍ਰਿਯਾਂਸ਼ੀ ਗੁੱਡੀ ਦਾ ਨਾਮ ਹੈ ਆਹ ਬੰਦੇ ਨੂੰ ਤਾਂ ਤੁਸੀਂ ਚਿਹਰਾ ਦੇਖਿਆ ਹੋਣਾ ਇਹ ਬੰਦਾ ਫਰੂਟ ਦੀ ਰੇਹੜੀ ਲਾਉਂਦਾ ਇਹ ਬੰਦੇ ਦਾ ਬੱਚਾ ਆਹ ਪ੍ਰਿਯਾਂਸ਼ੀ ਗੁੱਡੀ ਦੀਪ ਹਸਪੀਟਲ ਐਡਮਿਟ ਸੀ ਔਰ ਇਹ ਬੰਦਾ ਹਸਪੀਟਲ ਦੇ ਬਾਹਰ ਬਹਿ ਕੇ ਰੋ ਰਿਹਾ ਸੀ ਸਹੀ ਬਾਤ ਇਹ ਬੰਦਾ ਚੀਕਾਂ ਮਾਰ ਰਿਹਾ ਸੀ ਕਿ ਮੇਰੇ ਬੱਚੇ ਦੇ ਇਲਾਜ ਲਈ ਪੈਸੇ ਦੇ ਦਿਓ ਕਿਸੇ ਨੇ ਇਹਨੂੰ ਸਾਡਾ ਨੰਬਰ ਦੇਤਾ ਤੇ ਇਸ ਬੱਚੇ ਦੀ ਹੈਲਪ ਹੋ ਗਈ ਔਰ ਅੱਜ ਪਤਾ ਕੀ ਕਰਨ ਆਇਆ ਬੰਦਾ ਅੱਜ ਆਪਣੀ ਫਰੂਟ ਦੀ ਰੇਹੜੀ ਚੋਂ ਦਸਵੰਦ ਕੱਢ ਕੇ ਅੱਜ ਕਿਸੇ ਬੱਚੇ ਦੀ ਸੇਵਾ ਕਰਨ ਆਇਆ ਔਰ ਪਹਿਲਾ ਸ਼ਖਸ ਹੈ ਜਿਹੜਾ ਸਾਡੇ ਕੋਲ ਇੰਨੇ ਪੇਸ਼ੈਂਟਾਂ ਦੇ ਵਿੱਚੋਂ ਅੱਜ ਆ ਬੰਦਾ ਆਪਣੀ ਬੱਚੀ ਨੂੰ ਨਾਲ ਲਿਆ ਜਿਹੜੀ ਤੁਸੀਂ ਬੱਚੀ ਦੇਖ ਰਹੇ ਹੋ ਨਾ ਇਹ ਛੋਟੀ ਜਿਹੀ ਮਾਸੂਮ ਬੱਚੀ ਨਾ ਵੈਂਟੀਲੇਟਰ ਲੱਗਾ ਸੀ ਇਹਦੇ ਮੂੰਹ ਦੇ ਵਿੱਚ ਤੁਹਾਨੂੰ ਤਾਂ ਦੇਖ ਕੇ ਗੱਲਾਂ ਆਉਂਦੀਆਂ ਨਾ ਕਿ ਬੰਦਾ ਸ਼ੋ ਆਫ ਕਰਦਾ ਦਾਨ ਪੋਨ ਗੁਪਤ ਕਰੀਦਾ ਗੁਪਤ ਕਰੀਦਾ ਆ ਫੁਕਰ ਵਿਦਿਆ ਦੇ ਨਾਲ ਹੀ ਆ ਬੱਚੇ ਬਚ ਰਹੇ ਆ ਇਸ ਬੰਦੇ ਦੇ ਕੋਲ ਰੁਪਈਆ ਨਹੀਂ ਸੀ ਇਲਾਜ ਕਰਾਉਣ ਵਾਸਤੇ ਬਾਕੀ ਉਹ ਬੰਦਾ ਆਪਣੇ ਮੂੰਹ ਦੱਸੂਗਾ ਹੁਣ ਬੇਟਾ ਬਾਈ ਕੀ ਸਿਚੁਏਸ਼ਨ ਸੀ ਆਪਕੀ ਸਹੀ ਬਾਤ ਜੀ ਉਸ ਟਾਈਮ ਕੀ ਹੁਆ ਦਾ ਉਸ ਸਮੇਂ ਪੈਸਾ ਨਹੀਂ ਤਾਂ ਕੋਈ ਦੂਸਰਾ ਫੋਨ ਕੀਤਾ ਤਾਂ ਮੈਨੂੰ ਪਤਾ ਹੀ ਨਹੀਂ ਤਾ ਦੋ ਬੰਦੇ ਲਿਵਾਨ ਨੇ ਮੈਨੂੰ ਗਏ ਤੇ ਮੈਨੂੰ ਨਹੀਂ ਪਤਾ ਤਾਂ ਕਿ ਕੌਣ ਹੈ ਤਾਂ ਮੈਨੇ ਕਹੇ ਫੋਨ ਕੀ ਮੈਨੇ ਕਹਾ ਫੋਨ ਤਾਂ ਮੈਨੇ ਕੀਆ ਨਹੀਂ ਤਾਂ ਹੋਈ ਹੈਲਪ ਆਪਕੀ ਪੂਰੀ ਪੈਸੋਂ ਸੇ ਹੈਲਪ ਕਿੰਨੇ ਪੈਸੇ ਲਗਾ ਦਿਏ ਸੀ ਆਪਨੇ ਪੈਸਾ ਤਾਂ ਮੈਂ ਇਤਨਾ ਧਿਆਨ ਨਹੀਂ ਦਿਆ ਮੈਨੇ ਤਾਂ ਆਈਡੀਆ 1 ਲੱਖ ਸੇ ਉੱਪਰ ਲੱਗੀ ਲੱਖ ਰੁਪਏ ਦੇ ਨੇੜੇ ਤੇੜੇ ਬੰਦਾ ਫਰੂਟ ਲਾਣ ਵਾਲਾ ਰੇੜੀ ਵਾਲਾ ਜੇ ਤੁਹਾਡਾ ਅਨਮੋਲ ਸ਼ੋ ਆਫ ਨਾ ਕਰੇ ਨਾ ਤਾਂ ਕਿੰਨੇ ਬੱਚੇ ਰਹਿੰਦੇ ਔਰ ਗੱਲ ਰਹੀ ਦੂਜੀ ਗੁਪਤ ਦੀ ਤੁਸੀਂ ਜ਼ੋਰ ਲਾ ਲਓ ਇੱਕ ਵਾਰੀ ਅੱਜ ਵੀ ਇੱਕ ਪੇਸ਼ੈਂਟ ਬੈਠਾ ਡੀਐਮਸੀ ਦੇ ਵਿੱਚ ਤੁਹਾਨੂੰ ਪਤਾ ਹੋਣਾ ਸੀਐਮਸੀ ਐਡਮਿਟ ਸੀ ਉਹਨਾਂ ਦਾ ਪੇਸ਼ੈਂਟ ਨਾ ਠੀਕ ਨਹੀਂ ਸੀ ਤੇ 3 ਲੇਡੀਜ਼ ਸੀਗੀਆਂ ਘਰੇ ਮੈਂ ਕਿਹਾ ਦੀਦੀ ਤੁਸੀਂ ਲੇਡੀਜ਼ ਹੋ 3 ਐਵੇਂ ਜੇ ਕਿਸੇ ਹੋਰ ਹਸਪੀਟਲ ਜਾਓਗੇ ਪੀਜੀਆਈ ਜਾਂ ਸਿਵਲ ਹਸਪੀਟਲ ਰੁਲੂਗੇ ਤੁਹਾਡੇ ਨਾਲ ਕੋਈ ਜੈਂਟਸ ਨਹੀਂ ਹੈ ਚਲੋ ਮੈਂ ਤੁਹਾਡਾ ਭਰਾ ਬਣ ਕੇ ਨਾ ਤੁਹਾਡੀ ਸੀਐਮਸੀ ਹੈਲਪ ਕਰਾਣਾ ਉਹ ਪੇਸ਼ੈਂਟ ਦੇ ਉੱਤੇ ਨਾ 1 ਲੱਖ ਰੁਪਏ ਤੋਂ ਉੱਤੇ ਬਿੱਲ ਬਣ ਗਿਆ ਮੇਰੇ ਖਿਆਲ ਨਾਲ 1,60,000 ਰੁਪਏ ਬਿੱਲ ਆ ਗਿਆ 1,60,000 ਰੁਪਏ ਨਾ ਅੱਜ ਵੀ 50,000 ਰੁਪਏ ਦਾ ਇਕੱਠਾ ਕਰਾਇਆ 60,000 ਰੁਪਏ ਪਹਿਲਾਂ ਇਕੱਠਾ ਕਰਾਇਆ ਸੀਗਾ ਮੈਂ ਤੁਹਾਨੂੰ ਇੱਕ ਰਾਏ ਦਿੰਦਾ ਕਦੀ 5,000 ਰੁਪਏ ਇਕੱਠਾ ਕਰਕੇ ਦਿਖਾਈਓ ਕਹਿਣਾ ਬਹੁਤ ਸੌਖਾ ਹੈ ਬਾਈ ਕਰਨਾ ਬਹੁਤ ਔਖਾ ਜਿਹੜੀ ਛੋਟੀ ਛੋਟੀ ਗੁੱਡੀਆਂ ਨਾ ਇਹਨਾਂ ਨੂੰ ਮੈਂ ਪਿਆਰ ਬਹੁਤ ਕਰਦਾ ਤੇ ਇਹਨਾਂ ਲਈ ਤਾਂ ਜਾਨ ਵੀ ਹਾਜ਼ਰ ਹੈ ਔਰ ਬਾਕੀ ਬਹੁਤ ਕੁਛ ਹੈ ਦਿਲ ਦੇ ਵਿੱਚ ਆਹ ਬਾਈ ਦੀ ਜਿਹੜੀ ਸੋਚ ਹੈ ਨਾ ਕਾਲਜ ਜਾਂਦੇ ਜਾਂਦੇ ਬਾਈ ਵਿੱਚ ਰੁਕ ਗਿਆ ਤੇ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਭਾਜੀ ਦਾ ਮੈਨੂੰ ਇੱਕ ਫੋਨ ਆਇਆ ਭਾਜੀ ਮੈਂ ਰੋਡ ਤੇ ਜਾ ਰਿਹਾ ਸੀ ਐਕਸੀਡੈਂਟ ਹੋ ਗਿਆ ਉਸ ਦਿਨ ਤੋਂ ਲੈ ਕੇ ਅੱਜ ਤੱਕ ਪੂਰੀ ਉਸ ਦਿਨ ਦੇ ਕਲੈਕਸ਼ਨ ਕਰਦੇ ਨੇ ਪੂਰੀ ਜ਼ਿੰਮੇਵਾਰੀ ਦੇ ਨਾਲ ਇਹ ਨਹੀਂ ਕਿ ਭਾਜੀ ਨੇ ਹਾਂ ਛੱਡਤਾ ਭਾਜੀ ਕਾਲ ਆ ਗਈ ਛੱਡਤਾ ਪੂਰੀ ਜ਼ਿੰਮੇਵਾਰੀ ਦੇ ਨਾਲ ਡੀਐਮਸੀ ਤੋਂ 40 ਤੋਂ ਕਿੰਨੀ ਦੂਰ ਹੈ ਨਾ ਤੁਹਾਨੂੰ ਪਤਾ ਹੋਣਾ ਇਹ ਬੰਦੇ ਭਾਜੀ ਨਾਲ ਮਤਲਬ ਕਿਸੇ ਕੋਲ ਮੰਗਣਾ ਬੜਾ ਔਖਾ ਯਾਰ ਪਰ ਭਾਜੀ ਨੇ ਆਪਣੇ ਕਾਲਜ ਦੇ ਵਿੱਚੋਂ ਸਾਰੇ ਮੁੰਡਿਆਂ ਨੂੰ ਕਿਹਾ ਕਿ ਭਾਜੀ ਇਹਦੀ ਹੈਲਪ ਕਰੋ ਔਰ ਉਹ ਬੱਚੇ ਦੀ ਅੱਜ ਇੰਨਾ ਹੌਸਲਾ ਆ ਗਿਆ ਚਾਚਾ ਜੀ ਨੂੰ ਉਹਦੇ ਫਾਦਰ ਸਾਹਿਬ ਨੂੰ ਕਿ ਉਹ ਬੱਚਾ ਠੀਕ ਹੋ ਰਿਹਾ ਅੱਜ ਨਹੀਂ ਤਾਂ ਬਹੁਤ ਪਰੇ ਤੋਂ ਪਰੇ ਹਾਲਾਤ ਪਏ ਆ ਮੁੰਡੇ ਦੀ ਉਮਰ ਹੈ ਨਾ ਜਿੰਨੀ ਤੇ ਸ਼ਾਇਦ ਇਹ ਕਿਉਂਕਿ ਮੈਂ ਆਪਣੇ ਸਪੋਰਟਰਾਂ ਨੂੰ ਰੱਬ ਕਿਉਂ ਮੰਨਦਾ ਰੱਬ ਤੋਂ ਉਤਲਾ ਦਰਜਾ ਨਹੀਂ ਤੁਹਾਨੂੰ ਦੇ ਸਕਦਾ ਹੁਣ ਰੱਬ ਹੋ ਤੁਸੀਂ ਮੇਰੇ ਕਿਉਂ ਕਿਉਂਕਿ ਯਾਰ ਜਿੱਥੇ ਤੁਸੀਂ ਸਾਥ ਦਿੱਤਾ ਉੱਥੇ ਰੱਬ ਨੇ ਵੀ ਨਹੀਂ ਦਿੱਤਾ ਜਿੱਥੇ ਤੁਸੀਂ ਦਿੱਤਾ ਬਾਕੀ ਜਿਹੜੀ ਕਈ ਯੂਥ ਅਜੇ ਗੱਲਾਂ ਕਰਨ ਵਾਲੀ ਵੀ ਰਹਿ ਗਈ ਉਹਨਾਂ ਨੂੰ ਤਾਂ ਇਹੀ ਜਵਾਬ ਹੈ ਕਿ ਤੁਹਾਡੇ ਭਰਾ ਕੋਲ ਬਹੁਤ ਕੁਛ ਹੈ ਫੇਮਸ ਹੋਣ ਲਈ ਅਟਰੈਕਸ਼ਨ ਲੈਣ ਲਈ ਹਨਾ ਛੋਟੀ ਛੋਟੀ ਚੀਜ਼ਾਂ ਦੀ ਨਾ ਬਹੁਤ ਮਤਲਬ ਮੈਂ ਦੱਸਣਾ ਨਹੀਂ ਚਾਹੁੰਦਾ ਤੁਸੀਂ ਸਾਰੇ ਸਨੈਪਚੈਟ ਤੇ ਇੰਸਟਾਗ੍ਰਾਮ ਤੇ ਦੇਖਦੇ ਹੋਵੋਗੇ ਆ ਛੋਟੀ ਛੋਟੀ ਗੁੱਡੀਆਂ ਦਾ ਮੈਂ ਸਹਾਰਾ ਨਹੀਂ ਲਊਂਗਾ ਫੇਮਸ ਹੋਣ ਵਾਸਤੇ ਹਨਾ ਬਹੁਤ ਕੁਛ ਰੱਬ ਦਾ ਦਿੱਤਾ ਹੋਇਆ ਜਿੰਨਿਆਂ ਦੀ ਹੈਲਪ ਹੋਈ ਹੈ ਨਾ ਉਹ ਦੇਖੋ ਤੇ ਬਾਕੀ ਜੇ ਤੁਸੀਂ ਵਾਕਈ ਮੱਚਦੇ ਹੋ ਇੱਕ ਹਿਊਮਨ ਨੇਚਰ ਹੁੰਦੀ ਕਿਸੇ ਤੋਂ ਸੜਨਾ ਜੇ ਆਪਾਂ ਕਿਸੇ ਤੋਂ ਜੈਲਸ ਕਰ ਰਹੇ ਨਾ ਹਿਊਮਨ ਨੇਚਰ ਹੈ ਉਹਨੂੰ ਨਹੀਂ ਮੈਂ ਕਹਿੰਦਾ ਤੁਸੀਂ ਮੇਰੇ ਤੋਂ ਸੜੋ ਨਾ ਸੜੋ ਪਰ ਮਾੜਾ ਨਾ ਬੋਲੋ ਤੁਸੀਂ ਮਾੜਾ ਵੀ ਪਤਾ ਕੀ ਬੋਲ ਰਹੇ ਹੋ ਯਾਰ ਬਾਈ ਇੰਨੇ 50,000 ਬੱਚਿਆਂ ਦੀ ਹੈਲਪ ਕੀਤੀ ਕਿਹੜਾ ਜੇਬੋਂ ਕੀਤੀ ਆ ਇੱਕ ਦਿਨ ਮੇਰੇ ਨਾਲ ਰਹੋ ਤਾਂ ਸੀ ਤੁਹਾਡੇ ਕੋਲ ਕਰਨੀ ਵੀ ਬਹੁਤ ਔਖੀ ਇਹ ਮਤਲਬ ਇਹ ਮੈਂ ਭਾਜੀ ਜੇਬੋਂ ਕੀ ਕੁਝ ਜਾਂਦਾ ਇਹ ਮੈਂ ਬੋਲ ਕੇ ਦੱਸਦਾ ਨਹੀਂ ਮਤਲਬ ਆਪਾਂ ਕਹਿ ਦਿੰਨੇ ਆ ਵੀ ਇਹਦਾ ਇਹ ਕੀ ਹੁੰਦਾ ਇਹ ਇੱਕ ਦੇਖਣ ਵਾਲੀ ਗੱਲ ਹੁੰਦੀ ਵੀ ਮਤਲਬ ਤੁਸੀਂ ਬੈਠੇ ਹੋ ਭਾਜੀ ਇੱਥੇ ਤੁਸੀਂ ਦੇਖਿਆ ਹੋਣਾ ਕਿੱਦਾਂ ਸਾਡਾ ਬਹੁਤ ਬੁਰਾ ਹਾਲ ਆ ਭਾਜੀ ਸਾਨੂੰ ਤਾਂ ਪਤਾ ਜਿਸ ਦਿਨ ਦਾ ਮਤਲਬ ਸਾਨੂੰ ਤਾਂ ਇੱਕ ਨਾ ਦਿਨ ਨਾ ਰਾਤ ਨਾ ਚੈਨ ਇੱਥੇ ਤੇ ਵੀ ਜਿਸ ਬੰਦੇ ਤੋਂ ਅਸੀਂ ਸੋਚੀ ਦੇ ਵੀ ਤੁਸੀਂ ਭਾਜੀ ਕਲੈਕਸ਼ਨ ਇਕੱਠੀ ਕਰ ਰਹੇ ਜੀ ਕਿੱਦਾਂ ਇਕੱਠੀ ਹੋਈ ਆ ਬਹੁਤ ਮਤਲਬ ਜੇ ਰੋਜ਼ ਇਕੱਠੀ ਕਰਨੀ ਪਵੇ ਪੋਸੀਬਲ ਹੈ ਇੱਕ ਕਿਸਮ ਦਾ ਤਾਂ ਮਤਲਬ ਰੋਣਾ ਹੀ ਨਿਕਲਦਾ ਸੀਗਾ ਵੀ ਇਹਦੇ ਵਕਤ ਪੈ ਗਿਆ ਚੁੱਕਿਆ ਕਿਸੇ ਦੀ ਮਿੰਤਾ ਕਰਨੀਆਂ ਕਹਿ ਕੇ ਗੱਲਾਂ ਸੁਣਨੀਆਂ ਇੱਕ ਨਾ ਮਤਲਬ ਕੋਈ ਕਹਿ ਦਿੰਦਾ ਨਾ ਵੈਸੇ ਇੱਕ ਗੱਲ ਭਾਈ ਨਾਰਮਲ ਕਰੂੰਗਾ ਵੈਸੇ ਜੇ ਆਪਾਂ ਕਿਸੇ ਨੂੰ ਕਹੀਏ ਨਾ ਵੀਰੇ ਤੂੰ ਇਦਾਂ ਕਰਕੇ ਉਹਦੀ ਹੈਲਪ ਕਰ ਕੋਈ ਕਹੂਗਾ ਨਹੀਂ ਯਾਰ ਆਪਾਂ 100 ਰੁਪਿਆ ਦੇਵਾਂਗੇ ਅਗਲੇ ਨੂੰ ਕੀ ਸੋਚੂਗਾ ਹੁਣ ਅਸੀਂ ਕਾਲਜ ਤੋਂ ਕਲੈਕਟ ਕੀਤੇ ਆ ਵੀਰੇ ਕੋਈ 10 ਰੁਪਏ ਵੀ ਦੇ ਰਿਹਾ ਸੀ ਨਾ ਉਹ ਵੀ ਹੱਸ ਕੇ ਫੜੇ ਕਿ ਹਾਂ ਵੀਰੇ ਸਾਨੂੰ ਲੋੜ ਆ ਕਿ ਉਹ ਬੱਚੇ ਦੀ ਜਾਨ ਬਚ ਸਕਦੀ ਆ ਅਗਰ ਆਪਾਂ ਕਿਸੇ ਦੀ ਮਿੰਤਾ ਕਰਾਂਗੇ ਨਾ ਕਿਸੇ ਜਾਨ ਬਚੂਗੀ ਯਾਰ ਸੋਚੋ ਭਾਜੀ ਤੁਹਾਡਾ ਇੱਕ ਚੇ ਹਾਲ ਮੇਰਾ ਰੋਜ਼ ਕੀ ਹਾਲ ਹੁੰਦਾ ਹੁਣ ਹਨਾ ਫਿਰ ਲੋਕੀ ਕਹਿੰਦੇ ਤੂੰ ਜੇਬੋਂ ਨਹੀਂ ਲਾਉਂਦਾ ਮੈਂ ਤਾਂ ਕਾਫੀ ਦਿਨ ਦਾ ਕਹਿ ਰਿਹਾ ਨਹੀਂ ਭਾਜੀ ਨੂੰ ਵੀ
बोलन तो मैं जवाब देवा हूँ मैनू कहू गए तू इन्ने महंगे महंगे कपड़े विचो पाना मेरी संस्था पैसे हाथ नहीं लाने बी तू जलंधर सेवा की किनू पैसे दिते डायरेक्ट अज किनू दिते भाजी अज साडे नाल आयो भाजी तुसीं वी आओ आ भाजी इन्हां दे बाहरों रिश्तेदार ने पैसे भेजे किसी ने शुरू करो मैदान चाओ है ओपन जे तो जिदा हूं भाजी सी भाजी ने मेनू फोन किया मेनू बहुत माण वाली गल है और मैं मुंह ते कहना जेडी यूथ मेनू सपोर्ट कर दी है ना अद्धी राती मेरा चम लाने लई कह दी कि अनमोल तेरी बॉडी चाहिए है मास लाना मैं दे दूंगा पर जे लाग डाट के मतलब खुंदक के जिदा शुरू करूंगे एक अपनी संस्था कि असी अनमोल ऐदा असी अनमोल ओदा अनमोल ना याद करियो कई बंदे है शायद वीडियो सुन रहे होंगे ना प्रधानगियां कलियां बोर्डा से लगन नहीं है प्रधान बन के दिखाओ असली है ना तुहानू लगता है कि शायद तुसीं मतलब मैं बोलना नहीं चाहता जेडे भी अपने आप नूं बहुत प्रधान समझते ना उन्होंने छोटे छोटे जो दोस्त भरा मित्र होंगे मैनू फोन करते हैं कि अनमोल भाई एक पेशेंट है हैल्प कर दे यार तुसीं एक बार उहदी जगह आके जो तो देखो मैं तुहाडे तो कभी कोई पैसा नहीं मंगया ना मैं कभी मंगया कि मैनू प्रमोट करो पर जे कोई चंगा काम कर रहा है उहदी हैल्प करो उन्होंने घट्टो घट्ट कोई चज का एक कॉम्पलीमेंट तो नहीं देना पर माड़ा तो ना बोलो जे फिर भी मेरे नाल दिक्कत है बई तो डी एम सी असीं बहने तुहाडा शहर तुहाडी फेसबुक तुहाडी ऑडियंस तो जीरो लाइक्स के नाल ही मैं भी पेज शुरू किया इदा दोटे छोटे बच्चों की दुआवा तो मेरे रब सपोर्टर्स ने जान हाजर है ये मैसेज छोटा जहा एक देन लगा तो कोई गुस्सा ना करियो बई क्योंकि मेरे प्यार करने वाले बहुत है जो भी कोई तुहानू मेरे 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 बारे माड़ा बोलता ना तुहाडे सामने तुसीं लड़िया ना करो तुहानू मैसेज आवे सुन लो ठीक है तो बोलना नहीं आपां किसे नूं गलत नहीं बोलना ठीक है क्योंकि यार मैं तुहानू बहुत प्यार करा जिहड़ा आपां नूं कोई नहीं समझदा ओदी मर्जी है ना आपां किसे नूं सबूत नहीं देना अनमोल पल्लों लांदा अनमोल फुकरी मार अनमोल पब्लिसिटी कुछ भी है पर कभी याद रखियो यार उहदी जगह लैके देखियो कभी है ना की कुछ कुरबान किया है ये उम्र दे विच जे अज मैं कहना ना कि कुड़ियां नाल धक्के ना करो तो शायद पास्ट लाइफ रोल के देखियो कभी कोई गलत काम नहीं किया तां अज बोल रहा हर मुंडा आके नहीं बोल सकता हुंदा बाकी गल्लां दिल च बहुत है कहना टाइम घट है वीडियो ज्यादा लंबी हो जानी ये पोस्ट जरूर जिहड़े भी इस पेशेंट बारे तुहानू पता होगा जिहड़ा एडमिट है उन्हां दी हैल्प हो रही है जे फिर भी लोड़ पैंदी तां असीं खड़े आ इदां दे वीर रब रूप अपने नाल जुड़े रहन ते जिहड़े वीर तां मेरे तो हजे भी उहनां नूं लगदा मेरे तो गलती है मैं तां बई माफ़ी मंगदा जे कुछ गलत रोज लाइव होण दा भी मकसद मजबूरी होना है ना कि चलो एक दर्शन होंदे रहिंदे क्योंकि देखण प्यार करन वाले ज्यादा नहीं तां इक वीडियो एक दिन दे विच 10-10 वीडियोज़ पावां ना उह भी घट है ते बाकी गॉड ब्लेस यू यार तुहाडी इन्नी सपोर्ट ते प्यार लई जिंदे वसदे रहो छोटे छोटे बच्चों की हेल्प करना से ना बेटा क्या नाम है आपका रैंशी अब अपने पापा से कितना प्यार करते हो गॉड ब्लेस यू थैंक यू